ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨੀਟਿੰਗ ਆਰਟ 'ਤੇ ਤੁਹਾਡਾ ਬਹੁਤ ਬਹੁਤ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਜਿਹਾ ਇੱਕ ਡਿਜ਼ਾਇਨ ਲੈ ਕਰ ਆਈ ਹਾਂ। ਬਹੁਤ ਆਸਾਨੀ ਨਾਲ ਬਣਨ ਵਾਲਾ ਡਿਜ਼ਾਇਨ ਹੈ, ਸਿੱਧੀਆਂ ਲਾਈਨਾਂ ਵਿੱਚ ਡਿਜ਼ਾਇਨ ਪੈਂਦਾ। 6-6 ਕੁੰਡਿਆਂ ਦਾ ਇਹ ਡਿਜ਼ਾਇਨ ਹੈ ਅਤੇ ਪੁੱਠੀ ਸਿਲਾਈ ਵਿੱਚ ਕੁੰਡੇ ਸਿੱਧੇ ਕਰਨ ਲਈ ਬਸ ਮੈਂ ਇੱਕ ਸਿਲਾਈ ਪਾ ਲਈ ਹੈ, ਜਿਹੜੀ ਕਿ 4 ਕੁੰਡੇ ਸਿੱਧੇ ਪਾਸੋਂ ਸਿੱਧੇ ਹੈ ਅਤੇ ਔਰ 2-2 ਕੁੰਡੇ ਪੁੱਠੇ ਹੈ, ਇਸ ਤਰ੍ਹਾਂ ਵਿਚਾਲੇ, ਅਤੇ ਸਾਈਡਾਂ ਵਿੱਚ 1-1 ਕੁੰਡਾ ਪੁੱਠਾ। ਡਿਜ਼ਾਇਨ ਬਣਾਉਣਾ ਮੈਂ ਸ਼ੁਰੂ ਕਰਦੀ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਡਿਜ਼ਾਇਨ ਪਸੰਦ ਆਏਗਾ, ਅਤੇ ਜੇਕਰ ਕਿ ਡਿਜ਼ਾਇਨ ਪਸੰਦ ਆਵੇ ਤਾਂ ਇਸ ਨੂੰ ਲਾਈਕ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਬਹੁਤ ਹੀ ਸੌਖਾ ਜਿਹਾ ਡਿਜ਼ਾਇਨ ਹੈ। ਆ 1 ਕੁੰਡਾ ਪੁੱਠਾ ਮੈਂ ਪਾ ਲਿਆ, ਧਾਗਾ ਆਪਣੇ ਵੱਲ ਹੀ ਹੈ। ਇਸ ਤਰ੍ਹਾਂ ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਸਿੱਧਾ ਕਰਦਿਆਂ ਹੋਇਆ ਉੱਪਰ ਦੀਆਂ ਬਲ ਦੇ ਕੇ 2 ਕੁੰਡਿਆਂ ਦਾ 1 ਸਿੱਧਾ ਕਰ ਲੈਣਾ ਇਸ ਤਰ੍ਹਾਂ। ਔਰ ਫਿਰ ਆਹ 2 ਕੁੰਡੇ ਆ, ਇਹਨਾਂ ਵਿੱਚੋਂ ਆਹ ਦੂਸਰੇ ਕੁੰਡੇ ਨੂੰ ਇੱਧਰ ਉੱਪਰ ਰੱਖਦੇ ਹੋਏ ਇਸ ਤਰ੍ਹਾਂ ਇਹ 2 ਦਾ 1 ਅਤੇ ਉੱਪਰ ਇਸ ਤਰ੍ਹਾਂ ਬਲ ਦੇ ਕੇ ਅਸੀਂ ਜਾਲੀ ਬਣਾ ਲਾਂਗੇ। 1 ਕੁੰਡਾ ਪੁੱਠਾ, ਫਿਰ 1 ਹੋਰ ਪੁੱਠਾ ਬੁਣਨਾ, ਕੁੰਡਾ 2 ਕੁੰਡੇ ਪੁੱਠੇ ਹੋ ਗਏ ਔਰ ਇਸ ਤਰ੍ਹਾਂ ਬਲ ਦਿੱਤਾ ਜਾਲੀ ਬਣਾਉਂਦੇ ਹੋਏ, ਇਹ 2 ਕੁੰਡਿਆਂ ਦਾ 1 ਇਸ ਤਰ੍ਹਾਂ। ਫਿਰ ਪਹਿਲਾਂ ਦੀ ਤਰ੍ਹਾਂ ਇਹ ਇਸ ਤਰ੍ਹਾਂ, ਇਹ 2 ਕੁੰਡਿਆਂ ਦਾ 1 ਇੱਦਾਂ 1 ਜਾਲੀ ਬਣਾਉਂਦੇ ਹੋਏ, 1 ਕੁੰਡਾ ਪੁੱਠਾ, ਫਿਰ 1 ਹੋਰ ਪੁੱਠਾ, 2 ਕੁੰਡੇ ਪੁੱਠੇ ਹੋ ਗਏ ਵਿੱਚ ਇਤਨਾ ਜਾਲੀ ਬਣ ਗਈ। ਇਹ 2 ਕੁੰਡਿਆਂ ਦਾ 1 ਆ 1 ਕੁੰਡਾ ਪੁੱਠਾ ਲਾਸਟ ਵਿੱਚ। ਸਿਲਾਈ ਦੇ ਵਿੱਚ ਜਿਹੜੇ ਕੁੰਡੇ ਆਉਣਗੇ ਪੁੱਠੇ, ਇਹ 2-2 ਆਉਣਗੇ, ਸਾਈਡਾਂ ਵਿੱਚ 1-1, ਕੁੱਲ 6 ਕੁੰਡਿਆਂ ਦਾ ਹੈਗਾ ਹੈ ਡਿਜ਼ਾਇਨ। ਅਤੇ ਪੁੱਠੀ ਸਿਲਾਈ ਜਿਹੜੀ ਹੈਗੀ ਆ ਉਹ ਅਸੀਂ ਇਸ ਤਰ੍ਹਾਂ ਬਣਾਵਾਂਗੇ। ਕੁੰਡਾ ਸਿੱਧਾ, 4 ਕੁੰਡੇ ਪੁੱਠੇ, ਇਹ ਪੁੱਠੀ ਸਿਲਾਈ ਹੈ। 3-4 ਸਿੱਧਿਆਂ ਦੇ ਉੱਪਰ ਸਿੱਧੇ ਔਰ ਪੁੱਠਿਆਂ ਦੇ ਉੱਪਰ ਪੁੱਠੇ, ਇਸ ਤਰ੍ਹਾਂ ਬਣਾਉਂਦੇ ਹੋਏ ਅਸੀਂ ਇਹ ਸਿਲਾਈ ਕੰਪਲੀਟ ਕਰਾਂਗੇ। ਡਿਜ਼ਾਇਨ ਸਾਡਾ ਬਣ ਗਿਆ ਹੈ, ਇਸੇ ਤਰ੍ਹਾਂ ਹੀ ਅਸੀਂ ਉੱਪਰ ਦੀ ਉੱਪਰ ਇਹ ਡਿਜ਼ਾਇਨ ਬਣਾਈ ਜਾਵਾਂਗੇ ਅਤੇ ਇਹ ਡਿਜ਼ਾਇਨ ਬਣਦੇ ਬਣਦਿਆਂ ਇਸ ਤਰ੍ਹਾਂ ਦਾ ਬਣੀ ਜਾਏਗਾ। ਆ ਦੇਖੋ ਕਿੰਨਾ ਵਧੀਆ ਲੱਗਦਾ। ਇਸ ਡਿਜ਼ਾਇਨ ਨੂੰ ਅਸੀਂ ਕਿਸੇ ਵੀ ਕੋਟੀ ਸਵੈਟਰ 'ਤੇ ਪਾ ਸਕਦੇ ਹਾਂ, ਲੇਡੀਜ਼ ਜੈਕਟ ਵਾਸਤੇ ਤਾਂ ਖਾਸ ਹੈ ਡਿਜ਼ਾਇਨ, ਬਹੁਤ ਸੋਹਣਾ ਲੱਗਣ ਵਾਲਾ ਡਿਜ਼ਾਇਨ ਹੈ। ਕੋਟੀ ਵੀ ਬਣੇ, ਬੇਬੀ ਫਰੋਕ ਬਣੇ, ਚਾਹੇ ਕਿਸੇ 'ਤੇ ਵੀ ਬਣਾ ਸਕੀਏ, ਬਹੁਤ ਸੋਹਣਾ ਡਿਜ਼ਾਇਨ ਹੈ। ਅਤੇ ਜੇਕਰ ਕਿ ਤੁਹਾਨੂੰ ਵੀ ਪਸੰਦ ਆਇਆ ਹੋਵੇ ਤਾਂ ਇਸ ਨੂੰ ਲਾਈਕ ਕਰਨਾ
ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ।